जथेदार साहब जी ने 78 तो लै के 92 तक दुष्टों को शोधन की हत्थी सेवा की। ये उन्होंने एक पक्ष से, उन्होंने होर भी बहुत सारे पक्ष हैं जिन्हों के उत्ते ना तो असी कभी कोई रिसर्च की है तो ना ही असी खोजन की कोशिश की है। पर हुण जिहड़े भी यूथ है, साडी टीम है, असी कोशिश करते हैं कि असी जिहड़े पुराने सिंह हैं जिन्होंने उन्होंने संगत की है उन्होंने तो भाई साहब के जिहड़े जीवन के पक्ष हैं, जिदा उन्होंने इन्ने साल पंथ की सेवा की वो कितना पॉसिबल हो सकिया। संघेड़ा जी ने कुछ पक्ष टच किए हैं अपनी स्पीच के विच, दास कोशिश करेगा कि संखेप विच आपां जिहड़े उन्होंने होर पक्ष हैं वो आपां अज सांझ पाईए। दास जिहड़े उन्हां दी शख्सियत दे पक्ष स्टार्ट करन तो पहलां दो चीज़ां बहुत इंपॉर्टेंट हैं। एक जदों दरबार साहब ते हमला होया उत्थे दो धिर सन, एक टकसाल एक बब्बर खालसा, ये दो हथियारबंद मेन धड़े सन, बाकी आम संगत सी। होर कई सिंह संगत दे सिंघां ने हथियार जरूर चुके सन जिहड़े दोनों जथेबंदियां दे नाल आके लड़े भी सन। इन्हां विच्चों एक जथेबंदी ने यह फैसला किया कि असी मौत तक लड़ना है। जदों बब्बरां दे हथियार मुक गए, साडे को गोली सिक्का बिल्कुल मुक गया सी, ये 6 रात की गल है, 6 जून रात की, तां सिंघां ने यह फैसला किया कि हुण जे असी बिना हथियारों तो ते टैंकों के सामने, ये तो आत्महत्या है, ये कोई बहादुरी नहीं है, आत्महत्या है। जदों पंज सिंघां ने यह फैसला किया तो जथेदार साहब नूं सुनाया कि पंजां दा एक हुक्म है कि आप जी इत्थों निकल जाओ, निकल के बाहर जाके आप जी जथेबंदी की अगवाई करो तो जिहड़ा यूथ है उन्होंने कत्तर करके आपां ते जिहड़ी भाजी सरकार ने पाई है ये आपां किद्दां मोड़नी है। इनू कई लिखारियां ने 107 तो वध किताबां लिखिया गई हैं, जिहड़ा ब्लू स्टार ऑपरेशन जिहड़ा कि नाम दिता गया सी इस ऑपरेशन नूं, जिहदे विच मैक्सीमम 80% जिहड़ियां किताबां हैं वो सरकारी लिखारियों वालों लिखिया गई हैं। तो जिहड़े दूजे लिखारी भी हैं उन्हां दे विच वी जिन्नियां किताबां दास ने पढ़िया हैं या वाचिया हैं उहदे विच सिर्फ एक पक्ष ही दिखाया गया है। बब्बरां वाले पासे ना तो किसी ने लिखिया तो ना किसी ने जानने की कोशिश की कि उधर लड़ाई किदां लड़ी गई। पिछले 2016 तो लैके भाई मोहन सिंह दासूवाल ने कोशिश की कि असी अपना पक्ष दसीए, तो इस जून दे विच आपां दो किताबचे छापे हैं अंग्रेजी ते पंजाबी। साडी टीम की कोशिश है कि अगले साल असी उन्हूं जिहड़ी पंजाबी वाली है उन्हूं हिंदी च भी छापीए ताँ कि असी होर भी भाषावां च उन्हूं ट्रांसलेट करके छापीए ताँ कि वध तो वध संगत नूं ये पता लगे साडा पक्ष की सी, असी अपना पक्ष दस्या नहीं, ये साडा कसूर। दास बड़ा वेरवे च ना जाके सिर्फ दो तीन चीज़ां दास दरबार साहब दे अटैक दियां टच करना चाहेगा। एक जदों सिंघां ने जथेदार साहब नूं हुक्म किया उस तो बाद जिहड़ी जथेदार साहब की एक 2 मिनट की स्पीच सी वो ये दर्शाती है कि सिंघां ने मरना मिथ्या होया सी। सानूं होर भी कई पॉइंटर्स मिलते हैं जदों भाई महंगा सिंह नूं इशनान करा के तैयार किया, भाई अनोख सिंह ने उन्हां दा दमाला सजाया सी, तो दमाला सजाने तो बाद भाई अनोख सिंह ने शस्त्री तौर पर गल कही सी कि सिंघां तैनूं ते तैयार करता, सानू नहीं पता साडियां लाशां भी लभनियां कि नहीं लभनियां, तो बाद चो गल सच्ची भी हुई ना, आपां नूं जिहड़े सिंह सी उन्हां दियां लाशां मिलियां ना आपां उन्हां दे संस्कार कर सके। भाई अनोख सिंह, भाई सुलखण सिंह, भाई मनमोहन सिंह, इहो जिहे कई हीरे हन जिन्हां दे असीं नां ते जाणदे हन, होर कई हीरे हन जिद्दां आपां रणजीत सिंह तरसिक्का वो एक बहुत ही जुझारू सिंह होए हैं उदों दे, ते जिन्हां दे जीवन पक्खे असीं बहुत घट जाणदे हाँ। सो दास सिर्फ 2 मिनट वास्ते स्पीच सुन के दास अगे वधेगा। आप जी ਸਿੰਘਾਂ ਦਾ ਫੈਸਲਾ ਸੁਣ ਲਿਆ ਹੈ ਜੋ ਗੁਰੂ ਹੁਕਮ ਸਮਝ ਕੇ ਦਾਸ ਵੱਲੋਂ ਸਤਿਕਾਰ ਮੰਨ ਲਿਆ ਗਿਆ ਹੈ। ਹੁਣ ਦਾਸ ਮੁੱਖ ਸੇਵਾਦਾਰ ਹੋਣ ਦੇ ਨਾਤੇ ਸਾਰੀ ਜਥੇਬੰਦੀ ਨੂੰ ਹੁਕਮ ਕਰਦਾ ਹੈ ਕਿ ਅੱਜ ਤੋਂ ਬਲਕਿ ਇਸ ਪਲ ਤੋਂ ਹੀ ਤੁਸੀਂ ਆਪਣੀ ਸਰੀਰਕ ਮੌਤ ਇਸ ਹਮਲੇ ਵਿੱਚ ਹੋ ਚੁੱਕੀ ਸਮਝੋ। ਤੁਹਾਡੇ ਜੀਵਨ
ਤੁਹਾਡੇ ਜੀਵਨ ਗੁਰੂ ਲੇਖੇ ਲੱਗ ਗਏ ਹਨ। ਆਪਣੇ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਸਮਝੋ। ਨਿੱਜ ਲਈ ਆਪਣੇ ਸਰੀਰ ਹੁਣ ਮਿੱਟੀ ਹਨ। ਅੱਜ ਤੋਂ ਜੋ ਵੀ ਸਵਾਸ ਲਵਾਂਗੇ ਉਹ ਸੰਘਰਸ਼ ਵਿੱਚ ਜੂਝਦੇ ਹੋਏ ਲਵਾਂਗੇ ਅਤੇ ਆਖਰੀ ਸਵਾਸ ਤੱਕ ਸੰਘਰਸ਼ ਵਿੱਚ ਸੇਵਾ ਕਰਦੇ ਹੋਏ ਸ਼ਹੀਦੀਆਂ ਪਾਵਾਂਗੇ। ਕੋਈ ਵੀ ਸਿੰਘ ਇੱਥੋਂ ਬਾਹਰ ਜਾ ਕੇ ਆਪਣੇ ਘਰ ਨਹੀਂ ਪਰਤੇਗਾ। ਆਪਣੇ ਪਰਿਵਾਰਾਂ ਨੂੰ ਸੁਨੇਹੇ ਭੇਜ ਦਿਓ ਕਿ ਤੁਹਾਨੂੰ ਅੱਜ ਤੋਂ ਹੀ ਸ਼ਹੀਦ ਹੋ ਗਏ ਸਮਝ ਕੇ ਅਖੰਡ ਪਾਠ ਸਾਹਿਬ ਦੇ ਭੋਗ ਪਾ ਦੇਣ ਅਤੇ ਮੁੜ ਕਦੇ ਤੁਹਾਡੀ ਉਡੀਕ ਨਾ ਕਰਨ। ਅੱਜ ਤੋਂ ਜੀਵਾਂਗੇ ਤਾਂ ਕੌਮ ਲਈ, ਮਰਾਂਗੇ ਤਾਂ ਵੀ ਕੌਮ ਲਈ। ਸਾਰੇ ਸਿੰਘਾਂ ਦੇ ਇਕੱਠਿਆਂ ਹੀ ਮੂੰਹੋਂ ਨਿਕਲਿਆ ਵਾਹਿਗੁਰੂ। ਜਥੇਦਾਰ ਦੀ ਇਸ ਭਾਵਕ ਅਤੇ ਦਿਲਾਂ ਨੂੰ ਹਿਲਾ ਕੇ ਰੱਖਣ ਦੇਣ ਵਾਲੀ ਸੰਖੇਪ ਜਿਹੀ ਤਕਰੀਰ ਨੇ ਸਾਰੇ ਸਿੰਘਾਂ ਨੂੰ ਧੁਰ ਅੰਦਰ ਤੱਕ ਝੰਜੋੜ ਦਿੱਤਾ। ਸਿੰਘਾਂ ਨੇ ਮਨਜ਼ੂਰੀ ਵਜੋਂ ਇੱਕ ਇੱਕ ਕਰਕੇ ਪੰਜ ਜੈਕਾਰੇ ਛੱਡੇ। ਸਾਰੇ ਸਿੰਘ ਉੱਠ ਕੇ ਆਪ ਸਭ ਨੇ ਪੰਜ ਸੋ ਆਪ ਜੀ ਨੇ ਸਪੀਚ ਜਿਹੜੀ ਜਥੇਦਾਰ ਸੀ ਸੰਖੇਪ ਜਿਹੜੀ ਸਪੀਚ ਦਿੱਤੀ ਸੀ ਉਸ ਨੂੰ ਦਾਸ ਅੱਜ ਵੀ ਇਹ ਮੰਨਣ ਨੂੰ ਤਿਆਰ ਨਹੀਂ ਜਿਹੜੇ ਸਾਡੇ 'ਤੇ ਇਲਜ਼ਾਮ ਲਾਉਂਦੇ ਹਾਂ ਕਿ ਬੱਬਰ ਭੱਜ ਗਏ, ਭੱਜ ਕੇ ਉਹ ਘਰ ਨਹੀਂ ਗਏ। ਜੋ ਉਦੋਂ ਅਰਦਾਸ ਭਾਈ ਅਨੋਖ ਸਿੰਘ ਨੇ ਅਰਦਾਸ ਕੀਤੀ ਸੀ ਜਥੇਦਾਰ ਦੀ ਸਪੀਚ ਤੋਂ ਬਾਅਦ ਇਹ ਅਰਦਾਸ ਔਰ ਇਹ ਗੱਲਾਂ ਜਿਹੜੀਆਂ ਸਪੀਚ 'ਚ ਕਹੀਆਂ ਗਈਆਂ ਇਹ ਅਰਦਾਸ 'ਚ ਵੀ ਦੁਹਰਾਈਆਂ ਗਈਆਂ। ਦਾਸ ਇਹ ਦਾਵਾ ਨਾਲ ਕਹਿ ਸਕਦਾ ਹੈ ਕਿ ਜਿੰਨੇ ਸਿੰਘ ਉਦੋਂ ਉੱਥੇ ਸਨ ਉਹਨਾਂ 'ਚੋਂ ਦਾਸ ਦੇ ਮੁਤਾਬਕ ਸਿਰਫ ਇੱਕ ਸਿੰਘ ਅੱਜ ਸਰੀਰਕ ਰੂਪ 'ਚ ਸਾਡੇ ਨਾਲ ਜੀਂਦੇ ਹਨ, ਉਹ ਵੀ ਅੱਜ 40 ਸਾਲ ਹੋਣ ਲੱਗੇ ਨੇ, ਮੁੜ ਕੇ ਘਰ ਨਹੀਂ ਗਏ। ਜੋ ਅਰਦਾਸ 'ਚ ਬਚਨ ਕੀਤਾ ਸੀ ਉਹ ਨਿਭਾਇਆ, ਤੋੜ ਨਿਭਾਇਆ। ਜਥੇਦਾਰ ਫੌਜਾ ਸਿੰਘ ਦੇ ਤਿਆਰ ਕੀਤੇ ਹੋਏ ਜਿੰਨੇ ਵੀ ਜੁਝਾਰੂ ਸਨ ਉਹਨਾਂ ਦੇ ਵਿੱਚ ਇੱਕ ਗੱਲ ਘੁੱਟ ਘੁੱਟ ਕੇ ਭਰੀ ਹੋਈ ਸੀ ਕਿ ਇਹ ਸਰੀਰ ਸਾਡਾ ਮਿੱਟੀ ਹੈ, ਇਹਨੇ ਇੱਕ ਦਿਨ ਮਿੱਟੀ 'ਚ ਹੀ ਮਿਲ ਜਾਣਾ ਹੈ, ਸੋ ਆਪਾਂ ਜੋ ਸੇਵਾ ਕਰਨੀ ਹੈ ਉਹ ਕਰੀਏ। ਜਦੋਂ ਜਥੇਦਾਰ ਸਾਹਿਬ ਨੂੰ ਪੁਲਿਸ ਨੇ ਫੜਿਆ ਪਟਿਆਲੇ ਤੋਂ, ਉਦਣ ਜਥੇਦਾਰ ਸਾਹਿਬ ਨੇ ਇਹੀ ਗੱਲ ਕਹੀ ਸੀ ਕਿ ਜਿਹੜੇ ਸੁਖਦੇਵ ਸਿੰਘ ਨੂੰ ਤੁਸੀਂ ਭਾਲਦੇ ਸੀ ਉਹ ਤਾਂ ਗਿਆ, ਹੁਣ ਤੁਸੀਂ ਇਹ ਸਰੀਰ ਨਾਲ ਜੋ ਕਰਨਾ ਉਹ ਕਰ ਲਓ। ਸੋ ਆਪਾਂ ਬਾਹਲੇ ਡਿਟੇਲ 'ਚ ਨਾ ਜਾਈਏ, ਮੈਂ ਆਹ 6 ਪੁਆਇੰਟ ਆ ਜਿਹੜੇ ਮੈਂ ਸੰਖੇਪ ਰੂਪ 'ਚ ਟੱਚ ਕਰਨੇ ਹਨ ਜਥੇਦਾਰ ਸਾਹਿਬ ਦੇ ਜਿਹੜੇ ਜੀਵਨ ਵਾਸਤੇ। ਇੱਕ ਤਾਂ ਉਹ ਬਹੁਤ ਹੀ ਗ੍ਰੇਟ ਮੋਟੀਵੇਟਰ ਸਨ। ਮੈਂ ਇਹਦਾ ਇੱਕ ਐਗਜ਼ਾਮਪਲ ਦਊਂਗਾ। 1982-83 ਦੇ ਵਿੱਚ ਜਦੋਂ ਸਿੰਘ ਸੇਵਾ ਕਰਦੇ ਸਨ, ਆਹ ਪਹਿਲੇ ਸ਼ਹੀਦ ਨੇ ਭਾਈ ਕੁਲਵੰਤ ਸਿੰਘ ਜੀ ਨਾਗੋਗੇ। ਇਹਨਾਂ ਦੀ ਸ਼ਹੀਦੀ ਤੋਂ ਬਾਅਦ ਇੱਕ ਸਿੰਘ ਹੁੰਦਾ ਸੀ ਜਿਹੜਾ ਨਾਨਕ ਨਿਵਾਸ 'ਚ ਰਹਿੰਦਾ ਹੁੰਦਾ ਸੀ, ਬਲਵਿੰਦਰ ਸਿੰਘ ਨਾਂ ਸੀ ਉਹਨਾਂ ਦਾ, ਉਹ ਪੇਂਟਿੰਗ ਕਰਦੇ ਹੁੰਦੇ ਸਨ। ਜਥੇਦਾਰ ਸਾਹਿਬ ਅਤੇ ਬਾਕੀ ਜਿਹੜੇ ਸੀਨੀਅਰ ਸਿੰਘ ਹੁੰਦੇ ਸਨ ਉਹ ਬਹਿ ਕੇ ਉਹ ਗੱਲਾਂ ਦੱਸਦੇ ਹੁੰਦੇ ਸਨ ਕਿ ਭਾਈ ਨਾਗੋ ਕਿਹਨੂੰ ਤਸੀਹੇ ਕਿੱਦਾਂ ਕਿੱਦਾਂ ਦਿੱਤੇ ਗਏ, ਉਲਟਾ ਲਟਕਾ ਕੇ, ਸਿੱਖਾਂ ਪਾ ਕੇ, ਉਹ ਸਾਰਾ ਉਹ ਡਰਾਅ ਕਰਦਾ ਸੀ ਉਦੋਂ। ਅਤੇ ਇਹ ਕਰਨ ਦਾ ਮਕਸਦ ਇਹ ਸੀ ਕਿ ਜਿਹੜੇ ਸਿੰਘ ਨਾਲ ਸੀ ਉਹਨਾਂ ਨੂੰ ਮੋਟੀਵੇਟ ਕਰਨਾ, ਉਹਨਾਂ ਨੂੰ ਸ਼ਹਾਦਤਾਂ ਵਾਸਤੇ ਤਿਆਰ ਕਰਨਾ ਕਿ ਕੱਲ੍ਹ ਤੁਹਾਡੇ ਨਾਲ ਵੀ ਇਹੀ ਕੁਛ ਹੋਣਾ। ਸੋ ਇਹ ਇੱਕ ਉਹਨਾਂ ਦਾ ਬਹੁਤ ਪੱਖ ਸੀ ਜਿਹੜਾ ਕਿ ਆਪਾਂ ਜ਼ਿਆਦਾ ਵਿਚਾਰਿਆ ਨਹੀਂ ਹੈ ਉਹਨਾਂ ਦੇ ਜੀਵਨ ਤੋਂ। ਦੂਸਰਾ, ਉਹਨਾਂ 'ਚ ਲੀਡਰਸ਼ਿਪ ਕੁਆਲਿਟੀ ਦੇ ਸੀ, ਉਹ ਮੋਟੀਵੇਟ ਕਰਦੇ ਸੀ ਕਿਸੇ ਵੀ ਯੂਥ ਨੂੰ। ਜਦੋਂ ਵੀ ਉਹਨਾਂ ਕੋਲ 10 ਮਿੰਟ ਵੀ ਬਹਿ ਜਾਂਦਾ ਸੀ ਉਹ ਉਹਨਾਂ ਦਾ ਹੀ ਹੋ ਕੇ ਰਹਿ ਜਾਂਦਾ ਸੀ। ਇਸ ਨੂੰ ਧਿਆਨ ਰੱਖ ਕੇ ਜਦੋਂ ਪੰਜ ਸਿੰਘਾਂ ਨੇ ਉਹਨਾਂ ਨੂੰ ਹੁਕਮ ਕੀਤਾ ਕਿ ਆਪ ਜੀ ਬਾਹਰ ਜਾਓ ਅਤੇ ਜਾ ਕੇ ਫਿਰ ਜਥੇਬੰਦੀ ਖੜੀ ਕਰੋ ਤਾਂ ਕਿ ਜਿਹੜੀ ਭਾਜੀ ਸਾਡੇ 'ਤੇ ਪਾਈ ਗਈ ਉਹਨੂੰ ਅਸੀਂ ਮੋੜ ਸਕੀਏ। ਦੂਸਰੀ ਗੱਲ ਜਿਹੜੀ ਸੀ ਪੰਥਕ ਯੂਨਿਟੀ। ਮੇਰੇ ਕੋਲ ਕਈ ਪੁਰਾਣੇ ਅਖਬਾਰਾਂ ਦੀ ਕਟਿੰਗਸ ਹੈ, ਇੰਡੀਆ ਦੇ ਅਖਬਾਰ ਹਨ ਜਿੱਦਾਂ ਟਾਈਮਸ ਨਾਓ, ਸੋਰੀ ਇੰਡੀਆ ਟੂਡੇ ਅਤੇ ਜਿਹੜਾ ਟੂਡੇ ਗਰੁੱਪ ਹੈ ਇਹਨਾਂ ਦੇ ਅਖਬਾਰ ਵੀ ਚੱਲਦੇ ਹਨ। ਉਹਦੇ ਵਿੱਚ ਉਹਨਾਂ ਨੇ ਕਲੀਅਰ ਲਿਖਿਆ ਸੀ ਕਿ ਬੱਬਰਾਂ ਨੇ ਕੋਈ ਗਲਤ ਕੰਮ ਨਹੀਂ ਕੀਤਾ। ਮੇਰੇ ਕੋਲ ਅਜੇ ਵੀ ਪਈਆਂ ਉਹ ਕਟਿੰਗਾਂ, ਮੈਨੂੰ ਬਚਪਨ ਤੋਂ ਹੀ ਸ਼ੌਂਕ ਆ ਅਖਬਾਰਾਂ ਦੀ ਕਟਿੰਗ ਕੱਟ ਰੱਖਣ ਦਾ। ਮੈਂ ਇੱਕ ਕਾਪੀ ਬਣਾਈ ਸੀ, ਉਸ 'ਚ ਮੈਂ ਸਾਰੀ ਕਟਿੰਗਾਂ ਲਾਈਆਂ ਹੋਈਆਂ ਸੀ ਅਤੇ 78 ਤੋਂ ਲੈ ਕੇ ਜਿੰਨੇ ਸਿੰਘ ਸ਼ਹੀਦ ਹੋਏ ਉਹਨਾਂ ਦੀ ਫੋਟੋਆਂ ਵੀ ਜਿੰਨਾਂ ਅਖਬਾਰਾਂ 'ਚ ਆਉਂਦੀਆਂ ਸੀ ਉਹ ਵੀ ਰੱਖੀਆਂ ਹੋਈਆਂ ਸੀ। ਅਤੇ ਉਹਨਾਂ ਦੇ ਅਖਬਾਰ ਆਪ ਲਿਖਦੇ ਹਨ, ਜਿੱਦਾਂ ਜਥੇਦਾਰ ਬਲਬੀਰ ਸਿੰਘ ਹੋਣਾ ਨੇ ਮੈਨਸ਼ਨ ਕੀਤਾ ਕਿ ਹੁਣੇ ਜਿਹੜਾ ਇੱਕ ਇੰਟਰਵਿਊ ਜੂਨ ਦੇ ਮਹੀਨੇ 'ਚ ਆਇਆ ਸੀ, ਜਿਹੜੇ ਪ੍ਰੋਫੈਸਰ ਸੀ ਉਹਨਾਂ ਨੇ ਜਿਹੜੀ ਗੱਲ ਕਹੀ ਕਿ ਬੱਬਰ ਖਾਲਸਾ ਜਥੇਬੰਦੀ ਮੋਸਟ ਡਿਸਿਪਲਿਨ ਜਥੇਬੰਦੀ ਸੀ ਸਾਰੀ ਖਾੜਕੂ ਜਥੇਬੰਦੀਆਂ 'ਚ। ਜਦੋਂ ਇਕੱਠੇ ਹੋ ਕੇ ਚੱਲਣ ਦੀ ਗੱਲ ਆਈ ਤਾਂ 5 ਜਥੇਬੰਦੀਆਂ ਨੇ ਇਕੱਠੇ ਹੋ ਕੇ ਪੰਥਕ ਕਮੇਟੀ ਬਣਾਈ ਜਿਹਦੇ ਵਿੱਚ ਬੱਬਰ ਖਾਲਸਾ ਸੀ, ਖਾਲਸਾ ਰੈਵੋਲਿਊਸ਼ਨ ਫੋਰਸ ਅਤੇ ਖਾਲਸਾ ਕਮਾਂਡੋ ਫੋਰਸ, ਪਿੰਡਰਾਂ ਵਾਲੇ ਟਾਈਗਰ ਫੋਰਸ, ਇਹਨਾਂ ਨੇ ਇਕੱਠੇ ਹੋ ਕੇ ਇੱਕ ਪੰਥਕ ਕਮੇਟੀ ਬਣਾਈ ਤਾਂ ਕਿ ਸਾਰੇ ਰਲ ਕੇ ਕੰਮ ਕਰ ਸਕੀਏ। ਜਦੋਂ ਜਥੇਦਾਰ ਸਾਹਿਬ ਦੀ ਸ਼ਹੀਦੀ ਹੋਈ ਉਦੋਂ ਅਖਬਾਰਾਂ ਦੀ ਕਟਿੰਗਾਂ 'ਚ ਇਹ ਵੀ ਆਇਆ ਸੀ
कि उन्होंने ये नहीं कि अपनी जथेबंदी ही हथियार दिते, उन्होंने सारे जथेबंदियों हथियार सप्लाई किए बबरां ने, जेडे कि लोग अज मुनक्कर हो जाते इस गल तो। जे बाहर दी गौरमेंटा ना राफ्ता किया तो वह पहला बब्बर सिंह सी जिहड़ा 82 च पाकिस्तान गया तो उन्हें हथियारों का इस्तम उतों हथियारों का अरेजमेंट करके जेडे लड़ाई 84 च लड़ी गई वो बब्बर के 99% हथियार यूज किए गए। अज लोग जो भी कह लैन मुकर जान गुरु साहब जाणी जाण हन समर्थक कौम नूं समत बख्शन, पर बब्बरां दी कुरबानी जिहड़े भी पिछले दो दहाकियां दे विच लड़ाई लड़ी गई है उहदे उत्ते विचार किया जा सकता है। कौम के खिलाफ बब्बरां ने कोई कार्रवाई नहीं की। इंडियन अखबार इंडियन न्यूज़पेपर ये भी मानते सन कि जिन्ने भी सिंगा सोध्या गया सी वह सारे ही किसी ना किते दोषी सन, निर्दोष नूं कदी सोध्या नहीं गया बब्बर खालसा वल्लों। इंडिया टुडे की जिहड़ी जदों जथेदार साहब की शहीदी हुई उदों जिहड़ी कटिंग आई सी दास ने रेफरेंस वास्ते लाई है, जिदा मैं इत्ते बहुता नहीं कहूँगा पाणियां दे राखे जिहड़े कि जथेदार साहब पहले ही दस गए हैं संघेड़ा साहब आप सब नूं कि जदों दा उस इंजीनियर नूं सोध्या गया जिहड़ा भाई बलविंदर सिंह जटाणा ते शहीद भाई चरणजीत सिंह चन्नी ने सेवा कीती सी, उस तों लैके अज तक वह नहर मुड़ के नहीं बुनी, हुण कोशिशां हो रही हैं कि उन्हें फिर सुरजीत किया जा सके। जिदा संघेड़ा साहब ने कहा कि सारे पक्ष सन जथेबंदी दे, सिर्फ एक खालकू जथेबंदी नहीं सी, साडा पोलीटिकल विंग सी, साडा स्टूडेंट विंग सी, इलैक्शनां दे बायकॉट ते इस तुसी सारयां ने अखबारां च फेसबुक पोस्टां च भी देखिया सी। ਇਹ ਗੱਲ ਸਾਨੂੰ ਹੀ ਪੁੱਛੀ ਜਾਂਦੀ ਹੈ ਕਿ ਬੱਬਰਾਂ ਨੇ ਇਲੈਕਸ਼ਨਾਂ ਦਾ ਬਾਈਕਾਟ ਕੀਤਾ, ਜਦਕਿ ਜਿੱਦਾਂ ਮੈਂ ਪਹਿਲਾਂ ਦੱਸਿਆ ਇਹ ਪੰਥਕ ਕਮੇਟੀ ਨੇ ਕੀਤਾ ਸੀ, ਬੱਬਰਾਂ ਨੇ ਨਹੀਂ ਕੀਤਾ ਸੀ, ਬੱਬਰਜ਼ ਵਰ ਪਾਰਟ ਆਫ ਦੈਟ ਪੰਥਕ ਕਮੇਟੀ। ਅਤੇ ਉਸ ਪੰਥਕ ਕਮੇਟੀ ਦੇ ਸਿੰਘਾਂ 'ਚ ਅੱਜ ਵੀ ਸਰੀਰਕ ਰੂਪ 'ਚ ਕੁਛ ਸਿੰਘ ਜੀਂਦੇ ਹਨ ਜਿਹੜੇ ਕਿ ਉਸ ਪੰਥਕ ਕਮੇਟੀ 'ਚ ਸਨ ਜਿਹੜੇ ਬੱਬਰਾਂ 'ਚੋਂ ਨਹੀਂ ਸਨ। ਕੁਛ ਨਾਂ ਮੈਂ ਨਾ ਲਵਾਂ ਤਾਂ ਚੰਗੀ ਗੱਲ ਆ, ਪਰ ਉਹ ਸਿੰਘ ਅੱਜ ਵੀ ਜੀਵਿਤ ਹੈ, ਉਹਨਾਂ ਨੂੰ ਪੁੱਛਿਆ ਜਾ ਸਕਦਾ ਹੈ ਕਿ ਇਹ ਕਿਉਂ ਕੀਤਾ ਗਿਆ। ਅਤੇ ਉਹ ये साड़ी जिम्मेदारी नहीं बनती कि असी ही यदा जवाब देना है, क्योंकि असी पार्ट ऑफ द पंथक कमेटी सी, नॉट अ पंथक कमेटी। सोशल वर्क जथेदार साहब ने बहुत किया, जिहड़ा कि कदी ना तो इंडियन मीडिया ने ना ही साडे अपने मीडिया ने दर्शाया। जथेदार साहब जी दे सोशल वर्क तो सब तो पहला पंजाबी स्कूलों च पढ़ाउणी, टैलीविजन ते बोलनी, सारा काम पंजाबी टीवी स्टेशन आप जी नूं याद होएगा, इस करके एक टीवी स्टेशन का जिहड़ा हैड सी उन्हूं सोध्या भी गया सी। उस तो बाद जिहड़ी दहेज की अलामत साडी कौम च आ गई सी उन्हूं भी ठल पाई गई, तां कि सिर्फ 5 या 11 बंदे ही विआह ते जाने शुरू हो गए सन, तां कि जिहड़े बच्चियां दे परिवार है उन्हां ते भार ना पाया जा सके। इस तो उपरंत कुछ गल्लां दास अज ये मौका है दास क्लीयर करना चाहेगा, साडे कुछ अपने बंदे या अपने बच्चे भी ये गल्लां करते हैं कि जथेदार एक लैविश लाइफ जींदे सन, ते कुछ गल्लां दास अज क्लीयर करना चाहेगा। इत्थे जिदन जथेदार साहब की शहीदी हुई है 1992 दे विच, उदन PWD डिपार्टमेंट एक इंडिया का सरकारी डिपार्टमेंट है जिद को 2 करोड़ रुपया जथेदार की कंपनी ने लेना सी, अजे ही वॉज़ अ गवर्नमेंट कॉन्ट्रैक्टर। तो जदों तुसी उस सोसाइटी च बहना वा, उस सोसाइटी च विचरना वा, दैन यू हैव टू डू डिजाइनर क्लॉथ्स, यू हैव टू लिव दैट स्टैंडर्ड टू बिलोंग टू दैट सोसाइटी, अदरवाइज यू कॉन्ट पोर्ट्रे के तुसी दमाला बन के पार्टियां जाओ, यू कॉन्ट डू दैट। दाढ़ी भी बननी पैनी सी तुहानू, पॉश जगह रहना भी पैना सी तुहानू, पॉश कार भी रखनी पैनी सी तुहानू, सारा कुछ करना पैना सी। इहदे एग्जाम्पल जिदा जथेदार साहब को 2 घर सन, जिहड़ा कि एक दी फोटो साडे को हैगी है जिहड़ा कि पटियाले सी, एक 2 घर सन उत्थे जथेदार साहब दे, और वह कोई लुट खोह करके या कोई बैंक डकैती करके नहीं खरीदे गए सन। जथेबंदी दा सारा काम सैल्फ फाइनैंसड किया गया सी, जथेदार साहब पहलां भी बिजनेस करते सन, फिर उन्होंने बिजनेस किया, तो जिहड़े पैसे कमाते सन वह पैसे जथेबंदी नूं रन करन नूं ही लगते सन, या जो कुछ तिल फुल बाकी संगत दिंदी सी
ਉਹਦੇ ਨਾਲ ਵੀ ਜਥੇਬੰਦੀ ਚਲਾਈ ਜਾਂਦੀ ਸੀ। ਸੋ ਕੁਛ ਜਿਹੜੇ ਪ੍ਰੋਜੈਕਟ ਹਨ ਜਿਹੜੇ ਅੱਜ ਵੀ ਲੋਕ ਸਰਕਾਰੀ ਕੰਟਰੈਕਟਰ ਦੇ ਬਣਾਏ ਹੋਏ ਪ੍ਰੋਜੈਕਟ ਜਿੱਦਾਂ ਸਰਹੰਦ ਪਟਿਆਲਾ ਰੋਡ ਜਿਹੜੀ ਬਣਾਈ ਗਈ ਸੀ ਉਹਦੀ ਕੁਆਲਿਟੀ ਇੰਨੀ ਵਧੀਆ ਸੀ ਕਿ ਇੰਡੀਆ 'ਚ ਕਿਸੇ ਸਰਕਾਰੀ ਕੰਟਰੈਕਟਰ ਨੇ ਇਹੋ ਜਿਹੀ ਕੁਆਲਿਟੀ ਕਦੀ ਦਿੱਤੀ ਨਹੀਂ। ਇੱਕ ਬਰਸਾਤ ਆਉਣ ਤੋਂ ਬਾਅਦ ਸੜਕਾਂ ਟੁੱਟ ਜਾਂਦੀਆਂ, ਪਰ ਜੋ ਕੰਮ ਜਥੇਦਾਰ ਸਾਹਿਬ ਨੇ ਪ੍ਰੋਜੈਕਟ ਕੀਤੇ ਸਨ ਉਹ ਅੱਜ ਵੀ ਲੋਕ ਯਾਦ ਕਰਦੇ ਨੇ। ਸੋ ਇਹ ਕੁਛ ਮੈਂ ਜਿਹੜੇ ਮੈਨਸ਼ਨ ਕੀਤੇ ਨੇ ਇੱਥੇ। ਅਤੇ ਉਹਨਾਂ ਦੀ ਜਿਹੜੀ ਦੂਰਅੰਦੇਸੀ ਸੋਚ ਸੀ ਐਜੂਕੇਸ਼ਨ ਦੇ ਪ੍ਰਤੀ, ਬੱਬਰਾਂ ਨੇ ਆਪਣੀ ਗੁਰੂ ਨਾਨਕ ਅਕੈਡਮੀ ਖੋਲ੍ਹੀ ਸੀ ਬਟਾਲੇ ਵਿਖੇ ਜਿਹੜੀ ਕਿ ਹੁਣ SGPC ਰਨ ਕਰਦਾ। ਸੋ ਇਹ ਨਹੀਂ ਕਿ ਸਿਰਫ ਬੱਬਰਾਂ ਨੇ ਖਾੜਕੂ ਲਹਿਰ 'ਚ ਜਿੱਦਾਂ ਲੋਕ ਆਮ ਤੌਰ 'ਤੇ ਕਹਿ ਦਿੰਦੇ ਨੇ ਬੰਦੇ ਹੀ ਮਾਰੇ ਨੇ, ਪਰ ਜਿਹੜਾ ਬਾਕੀ ਕੰਮ ਕੀਤਾ ਬੱਬਰਾਂ ਨੇ ਉਹ ਅਸੀਂ ਅੱਗੇ ਨਹੀਂ ਲਿਆ ਸਕੇ, ਇਹ ਸਾਡੀ ਨਲਾਇਕੀ ਹੈ। ਪਰ ਕੋਸ਼ਿਸ਼ ਕਰਾਂਗੇ ਕਿ ਸੰਗਤ 'ਤੇ ਹਰ ਸਾਲ ਆਪਾਂ ਨਵੇਂ ਨਵੇਂ ਪੱਖ ਜਥੇਦਾਰ ਸਾਹਿਬ ਦੇ ਲੱਭ ਲੱਭ ਕੇ ਜਥੇ ਸੰਗਤ ਦੇ ਰੂਬਰੂ ਕਰੀਏ, ਤਾਂ ਕਿ ਸਾਨੂੰ ਜਥੇਦਾਰ ਦੀ ਉਹ ਸ਼ਖਸੀਅਤ ਜਿਹੜੀ ਲੀਡਰਸ਼ਿਪ ਕੁਆਲਿਟੀ ਸੀ ਉਹਨਾਂ 'ਚ ਉਹ ਸਾਹਮਣੇ ਆ ਸਕੇ। ਜਥੇਦਾਰ ਸਾਹਿਬ ਬਹੁਤ ਇੰਟੈਲੀਜੈਂਟ ਸਨ, ਭਾਵੇਂ ਦੁਨਿਆਵੀ ਪੜ੍ਹਾਵੀ ਪੱਖੋਂ ਉਹਨਾਂ ਨੇ ਬਹੁਤ ਘੱਟ ਪੜ੍ਹਾਈ ਕੀਤੀ ਸੀ, ਪਰ ਉਹਨਾਂ ਨੇ ਉਹਨਾਂ ਨੂੰ ਪੜ੍ਹਨ ਦਾ ਸ਼ੌਕ ਸੀ। ਜਦੋਂ ਵੀ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਤਲਾਸ਼ੀ ਕੀਤੀ ਗਈ, ਪੁਲਿਸ ਉਹਨਾਂ ਨੂੰ ਬਹੁਤ ਸਾਰੀਆਂ ਪੁਸਤਕਾਂ ਮਿਲੀਆਂ ਜਿਹਦੇ ਵਿੱਚ ਗੁਰੀਲਾ ਵਾਰਫੇਅਰ ਲੜਨ ਦੀਆਂ ਬਹੁਤ ਸਾਰੀਆਂ ਪੁਸਤਕਾਂ ਸਨ। ਆਹ ਘਰ ਆ ਜਿਹੜਾ ਜਿੱਥੇ ਜਥੇਦਾਰ ਸਾਹਿਬ ਜਿੱਥੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਕਾਊਂਟਰ ਦਿਖਾਇਆ, ਇਹ ਪਟਿਆਲੇ ਘਰ ਹੈ। ਆਹ ਫੋਟੋ ਜਿਹੜੀ ਦਾਸ ਨੇ ਇੱਥੇ ਦਰਸਾਈ ਹੈ, ਇਹ ਐਜ਼ ਏ ਕੰਟਰੈਕਟਰ ਜਥੇਦਾਰ ਸਾਹਿਬ ਜਦੋਂ ਕੰਟਰੈਕਟਰ ਜਸਮੇਰ ਸਿੰਘ ਸੰਧੂ ਬਣ ਕੇ ਰਹਿੰਦੇ ਸਨ ਉਦੋਂ ਦੀ ਹੈ। ਸੋ ਈਵਨ ਇੰਟਰਨੈਸ਼ਨਲ ਮੀਡੀਆ 'ਚ ਜਦੋਂ ਜਥੇਦਾਰ ਸਾਹਿਬ ਦੀ ਸ਼ਹੀਦੀ ਹੋਈ ਉਦੋਂ ਵੀ ਇਹ ਗੱਲ ਕੀਤੀ ਗਈ ਕਿ ਜਥੇਦਾਰ ਸਾਹਿਬ ਇੱਕ ਚਾਨਣ ਮੁਨਾਰੇ ਸਨ ਉਸ ਸੰਘਰਸ਼ ਦੇ ਜਿਹੜਾ 78 ਤੋਂ ਲੈ ਕੇ 95 ਤੱਕ ਲੜਿਆ ਗਿਆ। ਅਤੇ ਜਥੇਦਾਰ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਜਿਹੜਾ ਸੰਘਰਸ਼ ਸੀ ਉਹਦੇ 'ਚ ਖੜੋਤ ਆ ਗਈ ਅਤੇ 3-4 ਸਾਲਾਂ ਬਾਅਦ ਉਹ ਸਾਰਾ ਹੀ ਸੰਘਰਸ਼ ਖਤਮ ਹੋ ਗਿਆ ਇੱਕ ਤਰ੍ਹਾਂ ਨਾਲ, ਪਰ ਜੰਗ ਅਜੇ ਵੀ ਜਾਰੀ ਹੈ। ਹੋ ਸਕਦਾ ਹੈ ਅਸੀਂ ਇੱਕ ਅੱਧੀ ਲੜਾਈ ਹਾਰ ਗਏ ਹੋਵਾਂ, ਪਰ ਇੱਕ ਅੱਧੀ ਲੜਾਈ ਹਾਰਨ ਦਾ ਮਤਲਬ ਇਹ ਨਹੀਂ ਕਿ ਅਸੀਂ ਜੰਗ ਹਾਰ ਗਏ। ਸਾਨੂੰ ਅੱਜ ਸਾਰਿਆਂ ਨੂੰ ਜਿੱਦਾਂ ਸੰਘੇੜਾ ਜੀ ਨੇ ਕਿਹਾ ਕਿ ਸਵੈ ਪਰਚੋਲ ਕਰਨ ਦੀ ਲੋੜ ਹੈ। ਜ਼ਰੂਰੀ ਨਹੀਂ ਹੈ ਕਿ ਅਸੀਂ ਸਾਰਿਆਂ ਨੇ AK-47 ਨਾਲ ਚੁੱਕ ਕੇ ਹੀ ਲੜਨਾ ਹੈ। ਅਸੀਂ ਆਪਣੇ ਆਪਣੇ ਤਰੀਕੇ ਨਾਲ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਹੈ, ਕੋਈ ਡਰਾਇੰਗ ਕਰ ਸਕਦਾ ਹੈ ਵਧੀਆ, ਕੋਈ ਪੇਂਟਿੰਗ ਕਰ ਸਕਦਾ ਹੈ, ਕੋਈ ਐਨੀਮੇਸ਼ਨ ਕਰ ਸਕਦਾ ਹੈ, ਕਿਸੇ ਵੀ ਪ੍ਰਕਾਰ ਦੀ ਜੇ ਤੁਹਾਡੇ 'ਚ ਸਕਿੱਲ ਹੈਗੀ ਹੈ ਤੁਸੀਂ ਪੰਥ ਦੀ ਕੌਮ ਦੀ ਸੇਵਾ ਕਰ ਸਕਦੇ ਹੋ। ਆਪਾਂ ਜਥੇਦਾਰ ਸਾਹਿਬ ਦੀ ਜ਼ਿੰਦਗੀ ਤੋਂ ਕੀ ਸਿੱਖ ਸਕਦੇ ਹਾਂ? ਸਾਡੇ ਸਾਰਿਆਂ ਦੇ ਵਿੱਚ ਇੱਕ ਬੱਬਰ ਹੈ, ਸਾਨੂੰ ਉਹਨੂੰ ਜਗਾਉਣ ਦੀ ਲੋੜ ਹੈ ਤਾਂ ਕਿ ਅਸੀਂ ਪੰਥਕ ਸੇਵਾ ਕਰ ਸਕੀਏ। ਸੋ ਦਾਸ ਬੇਨਤੀ ਕਰੇਗਾ ਜਿੰਨੇ ਵੀ ਨੌਜਵਾਨ ਬੈਠੇ ਹਨ, ਜੇ ਤੁਹਾਡੇ ਵਿੱਚ ਕੋਈ ਵੀ ਸਕਿੱਲ ਹੈ, ਤੁਸੀਂ ਐਨੀਮੇਸ਼ਨ ਕਰ ਸਕਦੇ ਹੋ, ਤੁਸੀਂ ਵੈਬਸਾਈਟਸ ਬਣਾ ਸਕਦੇ ਹੋ, ਤੁਸੀਂ ਡਰਾਇੰਗਸ ਬਣਾ ਸਕਦੇ ਹੋ, ਤੁਸੀਂ ਕਿਸੇ ਵੀ ਤਰੀਕੇ ਨਾਲ ਸੇਵਾ ਕਰ ਸਕਦੇ ਹੋ, ਤੁਸੀਂ ਜਥੇਬੰਦੀ ਨਾਲ ਜੁੜ ਸਕਦੇ ਹੋ, ਅਤੇ ਤੁਸੀਂ ਆਪਣਾ ਜਿਹੜਾ ਤਿਲ ਫੁੱਲ ਹੈ ਉਹ ਪਾ ਕੇ ਆਪਾਂ ਪੰਥ ਦੀ ਰਲ ਕੇ ਸੇਵਾ ਕਰ ਸਕਦੇ ਹਾਂ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਦਾਸ ਵੱਲੋਂ ਇਸ ਪ੍ਰੈਜੈਂਟੇਸ਼ਨ ਵਿੱਚ ਬੋਲਦੇ ਹਾਂ, ਜਥੇਦਾਰ ਸਾਹਿਬ ਦੀ ਸ਼ਾਨ ਦੇ ਵਿੱਚ ਕੁਝ ਕਹਿੰਦਿਆਂ ਹੋਈਆਂ ਟੁੱਟੀਆਂ ਨੂੰ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹੁਣ ਬੇਨਤੀ ਕਰੇਗਾ ਭਾਈ ਮਨਪ੍ਰੀਤ ਸਿੰਘ ਜੀ ਨੂੰ ਕਿ 5 ਮਿੰਟ ਵਾਸਤੇ ਆ ਕੇ ਸੰਗਤਾਂ ਦੇ ਰੂਬਰੂ ਹੋਣ ਅਤੇ ਜਥੇਦਾਰ ਸਾਹਿਬ ਨੂੰ ਆਪਣੀ ਸ਼ਰਧਾਂਜਲੀ ਭੇਟ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।